ਮਾਂ ਜੀ ਤੁਹਾਡਾ ਨਾਂ ਕੀ ਹੈ? ਮੇਰਾ ਨਾਮ ਮੀਦਾ। ਤੁਹਾਡੇ ਵਾਲਦ ਸਾਹਿਬ ਦਾ ਕੀ ਨਾਂ ਸੀ? ਮੇਰੇ ਵਾਲਦ ਸਾਹਿਬ ਦਾ ਨਾਂ ਚਿਰਾਗ। ਤੇਰੀ ਮਾਂ ਦਾ ਕੀ ਨਾਂ ਸੀ? ਭਾਗਨ ਬੀਬੀ। ਭਾਗਨ ਬੀਬੀ। ਤੇਰੇ ਭਰਾ ਦਾ ਕੀ ਨਾਂ ਸੀ? ਠਾਕ। ਠੀਕ ਹੋ ਗਿਆ। ਤੇ ਤੇਰੀ ਉਮਰ ਕਿੰਨੀ? ਉਮਰ ਤਾਂ ਨਹੀਂ ਮੈਨੂੰ ਪਤਾ। ਅੰਦਾਜ਼ਾ ਦੱਸ ਦੇ ਤੂੰ ਕਦੋਂ ਜਦੋਂ ਤੇਰੀ ਸ਼ਾਦੀ ਹੋਈ ਕਿੰਨੀ ਕੁ ਸੀ? ਮਾਂ ਜੀ ਨੂੰ ਸੁਣਦਾ ਸਮਾਂ ਸਹੀ ਨਾ। ਮੇਰੀ ਜਦੋਂ ਸ਼ਾਦੀ ਹੋਈ ਸੀ ਨਾ, ਹਾਂਜੀ, ਉਦੋਂ ਮੈਂ 18 ਸਾਲਾਂ ਦੀ ਸੀ। ਅੱਛਾ ਮਾਂ ਜੀ, ਜਦੋਂ ਜਾੜੇ ਪਏ ਨੇ ਹੈਂ? ਜਦੋਂ ਜਾੜੇ ਪਏ ਨੇ ਸਿੱਖ ਇੱਥੋਂ ਗਏ ਨੇ, ਉਦੋਂ ਤੁਸੀਂ ਕਿੱਡੇ ਕੁ ਸੋ? ਉਦੋਂ ਮੈਂ 16 ਸਾਲਾਂ ਦੀ ਸੀ। ਅੱਛਾ, 16 ਸਾਲਾਂ ਦੀ। ਹਾਂ, ਤੇ ਉਹ ਪਾਕਿਸਤਾਨ ਬਣਨ ਤੋਂ ਕਿੰਨੀ ਕੁ ਦੇਰ ਬਾਅਦ ਸ਼ਾਦੀ ਹੋ ਗਈ ਤੁਹਾਡੀ? ਸਾਲ ਡੇਢ ਵਿੱਚ। ਮਾਂ ਜੀ ਸਹੀ ਦੇਣ ਕੰਮ ਕਰੋ ਕਰੋ ਬਸ। ਸਾਲ ਡੇ ਜਿਹੜਾ ਖੱਬੇ ਕਿਹੜਾ ਤੜਾ ਆਇਆ ਨਾ, ਤੇ ਵੱਡੇ ਗਏ ਸਨ। ਹਾਂਜੀ ਹਾਂਜੀ। ਉੱਥੇ ਕਬਰਾਂ ਕੋਲ ਮੇਰਾ ਮਾਮਾ ਜਦੋਂ ਉੱਥੇ ਜੰਗ ਹੋਈ ਹੈ ਨਾ, ਜਦੋਂ ਉਧਰੋਂ ਆਏ ਨੇ, ਕਬਰਸਤਾਨ ਕਿਲੇ ਲੱਗੇ, ਕਿਲਾ ਮੀਆਂ ਸਿੰਘ, ਕੀ ਉਹਦਾ ਨਾਮ? ਮੀਆਂ ਸਿੰਘ। ਮੀਆਂ ਸਿੰਘ, ਕਿਲਾ ਮੀਆਂ ਸਿੰਘ, ਜਿੱਥੋਂ ਤੁਸੀਂ ਰਹਿਣ ਵਾਲੇ ਹੋ? ਅਸੀਂ ਰਹਿਸ਼ ਉੱਥੋਂ ਦੀ ਗਈ। ਹਾਂਜੀ, ਉੱਥੋਂ ਦੇ ਹੋ? ਆ ਬੱਚੇ ਇੱਥੇ ਨੇ, ਮੇਰਾ ਸਾਲ ਵਿਆਹ ਨੂੰ ਆਏ, ਮਕਲਾਵਾ ਮੇਰਾ ਇੱਥੇ ਲਿਆਏ ਸਨ। ਅੱਛਾ ਅੱਛਾ। ਡੋਲੀ ਆ ਗਈ ਸੀ ਨਾ, ਤੇ ਫਿਰ ਜੋਰ ਰਾਤਾ ਟਰੈ ਰਹੀ ਸਨ। ਅੱਛਾ ਮਾਂ ਜੀ, ਤੁਹਾਡੇ ਪਿੰਡ ਦੇ ਲਾਗੇ ਕਬਰਸਤਾਨ ਜਿਹੜਾ ਕਿਲਾ ਮੀਆਂ ਸਿੰਘ ਦੇ ਲਾਗੇ, ਉੱਥੇ ਟੋਕੋ ਹੀ ਸੀ? ਉੱਥੇ ਬਾੜੇ ਟੋਕੋ ਹੀ ਸੀ। ਮੁਸਲਮਾਨ ਸ਼ਹੀਦ ਹੋਏ ਹਨ ਕਿ ਸਿੱਖਾਂ? ਸਿੱਖ ਮੁਸਲਮਾਨਾਂ ਸਿੱਖ ਦੋਵਾਂ ਦੇ ਆਂਦੀ ਹੋਈ ਸੀ ਨਾ। ਅੱਛਾ ਅੱਛਾ। ਟੁੱਕਾ ਵੱਡੀ ਤੇ ਲੁੱਟ ਮਾਰ ਹੋਈ ਸੀ, ਲੋਕਾਂ ਜੋ ਲੱਭਾ ਸੀ ਉਹਨਾਂ ਕੋ ਖਾ ਲਿਆ, ਔਰ ਕੀ ਪਤਾ ਕੌਣ ਕੌਣ ਰਹੀ ਸਨ ਲੋਕ ਜਿਹੜੇ ਇੱਥੇ ਨੇ ਹਮਲਾ ਕੀਤਾ ਸੀ। ਤੁਹਾਡੇ ਪਿੰਡ ਤੇ ਕੀਤਾ ਸੀ? ਮੀਆਂ ਵਾਲੇ ਟੋਕਰਾ, ਮੀਆਂ ਵਾਲੇ ਸਿੰਘ ਤੇ? ਹਾਂ, ਕਿਲਾ ਮੀਆਂ ਸਿੰਘ। ਕਿਲਾ ਮੀਆਂ ਸਿੰਘ ਸਾਰੇ ਬਸ਼ੀਰ ਸ਼ੇਖ ਦਾ ਪੁੱਤਰ ਦੇ ਯੂਸਫ ਏ। ਸਿੱਖਾਂ ਦੀ ਮੈਂ ਗੱਲ ਕਰਨਾ, ਸਿੱਖਾਂ ਅਲ ਜਿਨ੍ਹਾਂ ਅਲ ਤੁਹਾਡਾ ਕੋਈ ਆਣ ਜਾਣ ਸੌਦਾ ਲਿਆਉਣ, ਕੋਈ ਸਬਜ਼ੀ ਬੁੱਢੀ ਦਾ ਨਾਂ ਯਾਦ ਦਾ, ਬੁੱਢੀਆਂ ਨਾਲ ਕੋਈ ਗੱਲਾਂ ਬਾਤਾਂ, ਉਹ ਹੁਣ ਕਦੋਂ ਦੀਆਂ ਗੱਲਾਂ? ਉਹ ਨਹੀਂ ਮੈਨੂੰ ਪਈ ਯਾਰ। ਉਹ ਜੋ ਉਹਨਾਂ ਦੇ ਘਰ ਆਉਂਦੇ ਜਾਂਦੇ ਸੋ ਸਿੱਖਾਂ ਦੇ? ਕਿਹਨਾਂ ਦੇ? ਸਿੱਖਾਂ ਦੇ। ਸਿੱਖਾਂ ਦੇ ਘਰ ਸਾਡੇ ਉਹ ਆਂਜੀ ਸਨ ਨੇ, ਮੇਰੀ ਸੱਸ ਥਾਪਦੀ ਸੀ, ਥਾਪੀਆਂ ਲੈ ਜਾਣੀਆਂ, ਉਹਨਾਂ ਉਂਝ ਵੀ ਚੜਨਾ ਇਹਨਾਂ ਭਾਰੂ ਡੰਗਰ ਕਰਨਾ, ਵਿਹੜੇ ਚ ਬੱਚੇ ਕੱਟੇ, ਉਹਨਾਂ ਗਊ ਮਾਤਾ ਆਉਂਦੇ ਕੁਛ ਨਹੀਂ ਸਨ, ਤੇ ਗਊ ਮਾਤਾ ਇਹਨਾਂ ਸਾਡਿਆਂ ਮੇਰੇ ਸਹੁਰੇ ਮਾਮੇ ਉਮਰਦੀਨ, ਮਾਮੇ ਸਰਾਜਦੀਨ, ਮੇਰੇ ਦੋ ਮਾਮੇ ਸਨ, ਇੱਕ ਇਹਨਾਂ ਦਾ ਦਾਦਾ ਤੇ ਇੱਕ ਇਹਨਾਂ ਦਾ ਪੜਦਾਦਾ, ਵੱਡਾ ਸੀ ਦਾਦੇ ਤੇ ਉਹਦੀ ਔਲਾਦ ਕੋਈ ਉਹਦੀ ਔਲਾਦ ਕੋਈ ਨਹੀਂ ਸੀ। ਹਮ, ਤੇ ਉਹ ਫਿਰ ਉਹਨਾਂ ਕਿਆ ਆਖਣਾ, ਗਊ ਮਾਤਾ ਇਹਨਾਂ ਆਖਣਾ ਨਹੀਂ। ਮਾਂ ਜੀ, ਤੁਹਾਡੇ ਘਰਾਂ ਵਿੱਚ ਲੱਸੀ ਨਹੀਂ ਹੈ ਲੈਣ ਆਉਂਦੇ ਹੁੰਦੇ? ਹੈ, ਤੁਸੀਂ ਜਾਂ ਤੁਸੀਂ ਮੁਸਲਮਾਨ ਜਾਂ ਤੇ ਜਾਂ ਉਹ ਤੁਹਾਡੇ ਘਰੋਂ ਲੱਸੀ ਲੈਣ ਨਹੀਂ ਆਉਂਦੇ ਹੁੰਦੇ? ਨਹੀਂ, ਲੱਸੀਆਂ ਲੁਸੀਆਂ ਨਹੀਂ ਕੋਈ ਨਾ, ਤੁਸੀਂ ਲੈਂਦੇ ਨਾ ਉਹ ਲੈਂਦੇ ਨਾ, ਉਹ ਖਾਣ ਪੀਣ ਨਹੀਂ ਸੀ। ਅੱਛਾ ਅੱਛਾ। ਬਸ ਹੁਣ ਜੀ ਚੌਦਾ ਸੁਦਾ ਸੁੱਕੇ ਗੋਏ